ਦਿੱਲੀ ਨਗਰ ਨਿਗਮ ਚੋਣਾਂ 2017 ਦੇ ਨਤੀਜੇ ਆ ਚੁੱਕੇ ਨੇ ਜਿਸ ਵਿੱਚ ਬੀਜੇਪੀ ਨੇ 185 ਸੀਟਾਂ ਦੇ ਨਾਲ ਬਾਜ਼ੀ ਮਾਰ ਲਈ ਹੈ ਜਦਕਿ ਆਮ ਆਦਮੀ ਪਾਰਟੀ 47 ਸੀਟਾਂ ਦੇ ਨਾਲ ਦੂਜੇ ਨੰਬਰ ਤੇ ਰਹੀ ਅਤੇ ਕਾਂਗਰਸ ਨੂੰ ਸਿਰਫ 26 ਸੀਟਾਂ ਹੀ ਮਿਲੀਆਂ ਨੇ ਰਜਿੰਦਰ ਨਗਰ ਤੋਂ ਅਕਾਲੀ ਭਾਜਪਾ ਦੇ ਪਰਮਜੀਤ ਸਿੰਘ ਰਾਣਾ ਜੇਤੂ ਰਹੇ ਪਰਮਜੀਤ ਸਿੰਘ ਰਾਣਾ ਨੇ 3600 ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਜੀਟੀਬੀ ਨਗਰ ਦੇ ਵਿੱਚ ਅਕਾਲੀ ਭਾਜਪਾ ਉਮੀਦਵਾਰ ਰਾਜਾ ਇਕਬਾਲ ਸਿੰਘ ਜੇਤੂ ਰਹੇ ਨੇ ਪ੍ਰਤਾਪ ਨਗਰ ਵਾਰਡ ਤੋਂ ਅਕਾਲੀ ਭਾਜਪਾ ਦੇ ਅਮਰਜੀਤ ਸਿੰਘ ਪੱਪੂ ਜੇਤੂ ਰਹੇ ਨੇ ਤੇ ਹੀਰਾਨਗਰ ਵਿੱਚ ਅਕਾਲੀ ਭਾਜਪਾ ਦੇ ਕਿਰਨ ਚੋਪੜਾ ਜੇਤੂ ਰਹੀਏ ਵਾਰਡ ਨੰਬਰ 13 ਤਿਲਕ ਨਗਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਰਹੇ ਵਾਰਡ ਨੰਬਰ 8 ਵਿੱਚ ਭਾਜਪਾ ਦੀ ਰੇਖਾ ਸਿਨਹਾ ਨੇ ਜਿੱਤ ਦਰਜ ਕੀਤੀ ਅਤੇ ਵਾਰਡ ਨੰਬਰ 7 ਵਿੱਚ ਭਾਜਪਾ ਦੇ ਅਨਿਲ ਤਿਆਗੀ ਨੇ ਜਿੱਤ ਹਾਸਲ ਕੀਤੀ ਹੈ ਰਾਜੌਰੀ ਗਾਰਡਨ ਤੋਂ ਭਾਜਪਾ ਦੇ ਬੀਕੇ ਓਬਰਾਏ 2250 ਵੋਟਾਂ ਦੇ ਨਾਲ ਜੇਤੂ ਰਹੇ ਅਤੇ ਵਿਸ਼ਨੂੰ ਗਾਰਡਨ ਤੋਂ ਅਕਾਲੀ ਭਾਜਪਾ ਦੇ ਖੇਰਾਵਲ ਦੀ ਜਿੱਤ ਹੋਈ ਹੈ ਕਾਲਕਾ ਜੀ ਤੋਂ ਅਕਾਲੀ ਭਾਜਪਾ ਉਮੀਦਵਾਰ ਮਨਪ੍ਰੀਤ ਕੌਰ ਕਾਲਕਾ ਅੱਗੇ ਚੱਲ ਰਹੇ ਨੇ